ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ। ਅੱਜ ਦੇ ਇਸ ਕਮਿਊਨਿਟੀ ਪ੍ਰੋਫਾਈਲ ਸੈਗਮੈਂਟ ਵਿੱਚ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਨਾਮਵਰ ਸ਼ਖਸੀਅਤ ਨਾਲ, ਜਿਹੜੇ ਸਾਡੇ ਮਹਿਮਾਨ ਨੇ ਭਾਰਤ ਤੋਂ। ਸਤਨਾਮ ਸਿੰਘ ਉਹ ਵਿਅਕਤੀ ਨੇ ਜਿਹੜੇ ਕਿ ਪਹਿਲੇ ਭਾਰਤੀ ਹੋਏ ਨੇ NBA ਦੇ ਵਿੱਚ ਸਿਲੈਕਸ਼ਨ ਇਹਨਾਂ ਦੀ ਜਿਹੜੀ ਹੋਈ ਹੈ। ਆਓ ਇਸ ਸੰਬੰਧ ਵਿੱਚ ਇਹਨਾਂ ਦੀ ਜ਼ਿੰਦਗੀ ਬਾਰੇ ਤੇ ਅੱਗੇ ਫਰਦਰ ਕੀ ਕੁਝ ਕਰ ਰਹੇ ਨੇ ਜਾਣਕਾਰੀ ਲੈਂਦੇ ਹਾਂ। ਜੀ ਆਨੰਦ ਜੀ, ਵੈਲਕਮ। ਸਤਿ ਸ਼੍ਰੀ ਅਕਾਲ ਜੀ। ਸੋ ਸਤਨਾਮ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਪਿਛੋਕੜ ਤੁਹਾਡਾ ਕੀ ਹੈ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਇਹ ਬਾਸਕਟਬਾਲ ਪ੍ਰਤੀ ਤੁਹਾਡਾ ਜਿਹੜਾ ਇੰਟਰਸਟ ਕਿਵੇਂ ਬਣਿਆ? ਇਹ ਮੈਂ ਮੋਸਟਲੀ ਮੈਂ ਪ੍ਰੋਫੈਸਰ ਹੈਗਾ ਮੈਂ ਪਿੰਡ ਬੱਲੋਕੇ ਤੋਂ ਹੀ। ਅੱਛਾ ਜੀ। ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਸੈਨਿਕ ਹੋਏ ਅਤੇ ਉੱਥੋਂ ਮੈਂ ਮੋਸਟਲੀ ਜੰਮਿਆ ਪੜ੍ਹਿਆ, ਮੈਂ ਉੱਥੇ ਖੇਡਾਂ ਵੀ ਉੱਥੇ ਅਤੇ ਮੇਰੇ ਡੈਡ ਨੇ ਵੀ ਉੱਥੇ ਮੈਨੂੰ ਮੋਸਟਲੀ ਲੈ ਕੇ ਗਏ ਲੁਧਿਆਣੇ ਦੇ ਵਿੱਚ ਜੀ। ਉੱਥੋਂ ਮੈਂ ਬਾਸਕਟਬਾਲ ਦਾ ਥੋੜ੍ਹਾ ਜਿਹਾ ਮੈਨੂੰ ਸ਼ੌਂਕ ਚੜ੍ਹਿਆ ਜੀ, ਅਤੇ ਫਿਰ ਮੈਂ ਬਾਸਕਟਬਾਲ ਤੋਂ ਸਟਾਰਟ ਕੀਤੀ ਸੀਗੀ ਅਤੇ ਉਹਦੋਂ ਬਾਅਦ ਵਿੱਚ ਫਿਰ ਹੌਲੀ ਹੌਲੀ ਜਿਵੇਂ ਮੇਰਾ ਸਭ ਵਧੀ ਗਿਆ ਬਾਸਕਟਬਾਲ ਜਿਵੇਂ ਮੈਨੂੰ ਆਈ ਗਈ, ਜਿਵੇਂ ਮੈਂ ਬੈਟਰ ਹੁੰਦਾ ਗਿਆ ਸੋ ਉਹ ਮੈਨੂੰ ਚੰਗੀਆਂ ਸਕੋਲਰਸ਼ਿਪ ਇੰਡੀਆ ਟੀਮ ਦੀ ਸਕੋਲਰਸ਼ਿਪ ਮਿਲੀ ਗਈ ਅਤੇ ਉਹ ਮੈਂ ਖੇਡੀ ਗਈ। ਹਾਈਟ ਕਰਕੇ ਤੁਹਾਨੂੰ ਇਹ ਬੈਨੀਫਿਟ ਹੋਇਆ ਜਾਂ ਤੁਹਾਡਾ ਇੰਟਰਸਟ ਜਿਹੜਾ ਹੈਗਾ ਸੀ ਇਸ ਗੇਮ ਪ੍ਰਤੀ ਕੁਝ ਹੋਰ ਕਾਰਨ ਹੋਏ? ਹਾਂਜੀ, ਕਾਈਂਡ ਆਫ ਇਹੀ ਸੀਗਾ, ਜਿਵੇਂ ਹੁਣ ਮੇਰੇ ਡੈਡ ਦੀ ਹਾਈਟ ਜ਼ਿਆਦਾ ਸੀਗੀ ਅਤੇ ਜਿਹੜੇ ਕੋਚ ਸੀਗੇ ਉਹਨਾਂ ਜੋ ਦੇਖਿਆ ਮੁੰਡੇ ਦੀ ਹਾਈਟ ਜ਼ਿਆਦਾ ਆ ਗਈ ਤਾਂ ਉਹ ਕਹਿੰਦੇ ਵੀ ਆਪਾਂ ਇਸ ਮੁੰਡੇ ਨੂੰ ਲੈ ਲੈਂਦੇ ਹਾਂ, ਇੱਥੇ ਕਿ ਮੇਰੀ ਹਾਈਟ ਕਾਫੀ ਵਧੂਗੀ ਜੀ। ਅਤੇ ਫਿਰ ਉਹਨਾਂ ਨੇ ਲੈ ਲਿਆ ਮੇਰੇ ਡੈਡ ਦੇ। ਫਿਰ ਉਦੋਂ ਜਿਵੇਂ ਕਿ ਮੈਨੂੰ ਇੰਨਾ ਸੌਂਗ ਵੀ ਨਹੀਂ ਸੀਗਾ ਉਦੋਂ। ਅੱਛਾ ਜੀ। ਥੋੜ੍ਹਾ ਸੌਂਗ ਚੜ੍ਹਿਆ, ਖੇਡਣ ਲੱਗ ਗਿਆ। ਸੋ ਇਹ ਇੰਟਰਸਟ ਜਿਹੜਾ ਸੀ ਤੁਹਾਡਾ, ਤੁਸੀਂ ਨੈਸ਼ਨਲ ਲੈਵਲ 'ਤੇ ਜਦੋਂ ਖੇਡਣਾ ਸ਼ੁਰੂ ਕੀਤਾ ਹੈਗਾ ਤਾਂ ਉਸ ਤੋਂ ਬਾਅਦ ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਸ਼ੁਰੂ ਕੀਤਾ? ਮੈਂ ਜੀ ਉਦੋਂ ਸਭ ਤੋਂ ਪਹਿਲੀ ਸੀਗੀ ਮੈਂ ਇੰਡੀਅਨ ਟੀਮ ਖੇਡਿਆ ਇੱਥੇ 2008 ਦੇ ਵਿੱਚ ਮੈਂ ਖੇਡਿਆ, 7 ਜਾਂ 8 ਦੇ ਵਿੱਚ। ਔਰ ਮੈਂ 12 ਸਾਲਾਂ ਦਾ ਸੀਗਾ, 12-13 ਸਾਲਾਂ ਦਾ ਪਹਿਲੀ ਮੈਂ ਇੰਡੀਆ ਖੇਡਿਆ ਜੀ। ਅਤੇ ਉਸ ਤੋਂ ਬਾਅਦ ਵਿੱਚ ਮੈਂ ਖੇਡਿਆ ਮਲੇਸ਼ੀਆ ਵਿੱਚ ਹੋਈ ਸੀਗੀ 2008 ਦੇ ਵਿੱਚ ਮੋਸਟਲੀ। ਅਤੇ ਉਸ ਤੋਂ ਬਾਅਦ ਵਿੱਚ ਜਿਵੇਂ ਕਿ ਪਤਾ ਲੱਗਿਆ ਮੇਰਾ ਇੱਕ ਚਾਂਸ ਲੱਗ ਗਿਆ ਸੋ ਉਹ ਤੋਂ ਮੇਰਾ ਹੋਰ ਇੰਟਰਸਟ ਵੱਧ ਗਿਆ, ਫਿਰ ਮੈਂ ਹੋਰ ਖੇਡੀ ਗਈ ਜਿਵੇਂ ਜਿਵੇਂ ਮੌਕੇ ਮਿਲੀ ਗਈ ਹੋਰ ਮੈਂ ਖੇਡੀ ਗਿਆ। ਸਤਨਾਮ ਜੀ, ਭਾਰਤ ਦੇ ਵਿੱਚ ਆਮ ਤੌਰ ਦੇ ਉੱਤੇ ਕ੍ਰਿਕਟ, ਗੋਲਫ ਜਾਂ ਟੈਨਿਸ ਇਹੋ ਜਿਹੀਆਂ ਗੇਮਸ ਜਿਹੜੀਆਂ ਨੇ ਇਹਨਾਂ ਨੂੰ ਬਹੁਤ ਸਾਰਾ ਸਪੋਰਟ ਮਿਲ ਜਾਂਦੀ ਹੈ, ਇਹਨਾਂ ਨੂੰ ਵੱਡੀਆਂ ਕੰਪਨੀਆਂ ਸਪੋਰਟ ਕਰ ਦਿੰਦੀਆਂ ਨੇ, ਪਰ ਜਦੋਂ ਦੂਸਰੀਆਂ ਗੇਮਸ ਦੀ ਅਸੀਂ ਗੱਲ ਕਰਨੇ ਆ ਉਹਨਾਂ ਦੇ 'ਚ ਇੰਨਾ ਸਹਾਰਾ ਨਹੀਂ ਮਿਲਦਾ। ਤਾਂ ਕੀ ਜਦੋਂ ਇਨੀਸ਼ੀਅਲੀ ਤੁਸੀਂ ਇਹ ਕੰਮ ਸ਼ੁਰੂ ਕੀਤਾ, ਇਸ ਪਾਸੇ ਤੁਹਾਡਾ ਧਿਆਨ ਵਧਿਆ, ਕੀ ਕੋਈ ਸਪੋਰਟ ਵਗੈਰਾ ਗਵਰਨਮੈਂਟ ਤੋਂ ਜਾਂ ਕੋਈ ਪ੍ਰਾਈਵੇਟ ਕੰਪਨੀਜ਼ ਤੋਂ ਮਿਲਦੀ ਸੀ? ਨਹੀਂ, ਮੈਨੂੰ ਅੱਜ ਤੱਕ ਚਾਹੇ ਮੈਂ ਅੱਜ ਇੱਥੋਂ ਤੱਕ ਵੀ ਪਹੁੰਚ ਗਿਆ, ਚਾਹੇ ਅੱਜ ਮੇਰੇ ਕੋਲ ਸਾਰਾ ਕੁਛ ਹੈਗਾ ਜੀ, ਗੌਰਮੈਂਟ ਨੇ, ਪੰਜਾਬ ਸਰਕਾਰ ਨੇ, ਇੰਡੀਆ ਸਰਕਾਰ ਨੇ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਹੈਗੀ। ਨਾ ਹੀ ਉਹ ਮੇਰੇ ਘਰੇ ਆਇਆ, ਨਾ ਹੀ ਉਹਨੇ ਮੈਨੂੰ ਪੁੱਛਿਆ ਤੈਨੂੰ ਕੀ ਚਾਹੀਦਾ, ਤੂੰ ਇੰਨਾ ਵੱਡਾ ਕੰਮ ਕੀਤਾ ਇੰਡੀਆ ਟੀਮ ਲਈ, ਇੰਡੀਆ ਦੇ ਸਾਰੇ ਪਰਿਵਾਰ ਲਈ ਔਰ ਸਾਰੇ ਬੱਚਿਆਂ ਲਈ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਹਜੇ ਤੱਕ। ਠੀਕ ਹੈ, ਅਤੇ ਜੋ ਵੀ ਸਾਡਾ ਆਪਦੀ ਖੇਤੀ ਕਰਕੇ ਡੈਡ ਕਮਾ ਰਹੇ ਨੇ ਅਤੇ ਮੁੜ ਕੇ ਹੁਣ ਜਿਵੇਂ ਦੇਖਿਆ ਜਾਵੇ ਆਪਣੇ ਜਿਹੜੇ ਇੰਡੀਆ ਦੇ ਜਿਹੜੇ ਬੱਚੇ ਨੇ ਉਹ ਵੀ ਤਾਂ ਆਪਣਾ ਭਵਿੱਖ ਦੇਖ ਰਹੇ ਆ ਵੀ ਅਸੀਂ ਕੀ ਕਰ ਸਕਦੇ ਹੋ। ਜਿਵੇਂ ਇੰਡੀਆ ਵਿੱਚ ਸਾਰੀਆਂ ਕ੍ਰਿਕਟ ਹੋ ਗਿਆ, ਸਾਰੀਆਂ ਗੇਮਾਂ ਚੱਲਦੀਆਂ ਰਹਿੰਦੀਆਂ ਨੇ। ਹੁਣ ਉਹਨਾਂ ਦਾ ਇੱਕ ਸੁਪਨਾ ਚਾਹੀਦਾ ਵੀ ਅਸੀਂ NBA ਵਿੱਚ ਕਿਵੇਂ ਪਹੁੰਚ ਗਏ। ਹੁਣ ਬਹੁਤ ਬੱਚੇ ਜਿਹੜੇ ਸਾਰੇ ਪਤਾ ਵੀ NBA ਕੀ ਚੀਜ਼ ਹੈ, NBA ਤੱਕ ਪਹੁੰਚਣਾ ਕਿੰਨਾ ਹਾਰਡ ਹੈ। ਹੁਣ 1 ਬਿਲੀਅਨ ਕੋਈ ਕਿੰਨੇ ਆਪਣੇ ਲੋਕ ਨੇ, ਸਭ ਤੋਂ ਜ਼ਿਆਦਾ ਪਾਪੂਲੇਸ਼ਨ ਆਪਣੀ ਇੰਡੀਆ ਦੇ ਵਿੱਚ ਹੈ। ਹੁਣ ਉੱਥੋਂ ਇੱਕ ਪਲੇਅਰ ਨਹੀਂ ਅੱਗੇ ਜਾ ਸਕਦਾ ਤਾਂ ਫਿਰ ਹੋ ਕੀ ਸਕਦਾ ਇਸ ਚੀਜ਼? ਉਹ ਕਾਫੀ ਨੇ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕ੍ਰਿਕਟ ਖੇਡਣਾ, ਕ੍ਰਿਕਟ ਹੋਰ ਵੀ ਬਾਸਕਟਬਾਲ ਵੀ ਗੇਮ ਹੈਗੀ ਆ, ਬਾਕੀ ਹੋਰ ਗੇਮਾਂ ਉਹਨਾਂ 'ਤੇ ਵੀ ਧਿਆਨ ਦੇਣਾ ਚਾਹੀਦਾ। ਐਬਸੋਲਿਊਟਲੀ। ਸੋ ਕਿਸ ਸੰਨ ਦੇ ਵਿੱਚ, ਕਿਉਂਕਿ ਤੁਸੀਂ ਤੁਹਾਡੀ ਚੜ੍ਹਤ ਜਿਹੜੀ ਸੀ ਭਾਰਤ ਵਿੱਚ ਤਾਂ ਹੋ ਰਹੀ ਸੀ ਆਫਕੋਰਸ, ਕਿਉਂਕਿ ਜਦੋਂ ਰੈਕਗਨੀਸ਼ਨ ਅਜੇ ਸਪੋਰਟ ਨਹੀਂ ਮਿਲ ਰਹੀ ਸੀ, ਤੁਸੀਂ ਆਪਣੇ ਸਹਾਰੇ ਹੀ ਬਲਬੂਤੇ ਦੇ ਉੱਤੇ ਚੜ੍ਹ ਰਹੇ ਸੀ। ਕਿਹੜੇ ਸੰਨ ਦੇ ਵਿੱਚ NBA ਦੇ ਵਿੱਚ ਵਾਲਿਆਂ ਨੂੰ ਪਤਾ ਲੱਗਾ ਤੁਹਾਡਾ ਅਤੇ ਤੁਹਾਡੇ ਬਾਰੇ ਉਹਨਾਂ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ? ਆਈ ਥਿੰਕ ਇਹ ਮੇਰੇ ਹਿਸਾਬ ਨਾਲ 2009 ਦੇ ਵਿੱਚ ਪਤਾ ਲੱਗਿਆ। 10 ਦੇ ਵਿੱਚ ਮੈਂ ਗਿਆ ਸੀਗਾ ਸਿੰਗਾਪੁਰ ਖੇਡਣ ਵਾਸਤੇ, ਉੱਥੇ NBA ਦੇ ਕੋਚਿਸ ਵਗੈਰਾ ਆਏ ਹੋਏ ਸੀਗੇ, ਉੱਥੋਂ ਮੈਨੂੰ ਪਤਾ ਲੱਗਿਆ ਥੋੜ੍ਹਾ ਬਹੁਤਾ ਮੇਰੇ ਬਾਰੇ। ਅਤੇ ਉਹ ਤੋਂ ਬਾਅਦ ਫਿਰ ਮੈਨੂੰ ਸਕੋਲਰਸ਼ਿਪ ਮਿਲ ਗਈ ਸੀ USA ਜਾਣ ਲਈ, IMG ਅਕੈਡਮੀ ਕਰਨੀ। ਫਿਰ ਮੈਂ ਉੱਥੇ ਖੇਡਣ ਲੱਗ ਗਿਆ ਜੀ। ਉੱਥੇ ਮੈਂ 5 ਸਾਲ ਰਿਹਾ। 5 ਸਾਲਾਂ ਬਾਅਦ ਫਿਰ ਮੈਨੂੰ ਉਹਨਾਂ ਨੇ ਚੰਗਾ ਫਿਰ ਮੈਨੂੰ ਓਪਰਚੁਨਿਟੀ ਦਿੱਤੀ, ਤੇਰੇ ਲਈ ਅਸੀਂ ਓਪਰਚੁਨਿਟੀ ਦੇ ਰਹੇ ਹਾਂ। ਆਈ ਨੋ ਜੀ ਕਾਲਜ ਨਹੀਂ ਜਾ ਸਕਦਾ ਪਰ ਆਈ ਗੇਵ ਯੂ ਓਪਰਚੁਨਿਟੀ ਫॉर NBA। ਅਤੇ ਫਿਰ ਮੈਂ ਉਸ ਟਾਈਮ ਫਿਰ ਮੈਂ NBA ਦੇ ਹਿਸਾਬ ਨਾਲ ਖੇਡਣ ਲੱਗ ਗਿਆ ਜੀ।
ਤੇ ਮੇਰੀ ਸਿਲੈਕਸ਼ਨ ਹੋ ਗਈ, ਮੈਂ ਟਰਾਇਲ ਆਊਟ ਦੇ ਤੇ ਸਾਰੇ ਕੋਚਾਂ ਨੂੰ ਮੈਂ ਮਿਲ ਲਿਆ, ਸਾਰੀਆਂ ਟੀਮਾਂ ਨੂੰ ਮਿਲਿਆ, ਮੈਂ ਉਹਨਾਂ ਨਾਲ ਵਰਕਆਊਟ ਕੀਤਾ, ਸਾਰਿਆਂ ਨੂੰ ਪਸੰਦ ਆਇਆ ਜੀ। ਤੇ ਬਾਕੀ ਉਹ ਡੈਲਸ ਮੈਵਰਿਕਸ ਦੀ ਟੀਮ ਸੀ, ਉਹਨੂੰ ਜ਼ਿਆਦਾ ਪਸੰਦ ਸੀ ਤੇ ਫਿਰ ਉਹਨੇ ਮੈਨੂੰ ਉਸ ਟਾਈਮ ਨੂੰ ਪਿਕ ਕੀਤਾ ਸੀ। ਰਾਈਟ। ਸੋ ਇਹ ਬੜੇ ਇੱਕ ਮਾਣ ਦੀ ਗੱਲ ਹੋਈ ਭਾਰਤੀਆਂ ਵਾਸਤੇ। ਹਾਂਜੀ, ਹਾਂਜੀ। ਇਹ ਮਾਣ ਮਿਲਣ ਤੋਂ ਬਾਅਦ ਵੀ ਕੀ ਕੋਈ ਫਰਕ ਨਹੀਂ ਪਿਆ ਤੁਹਾਨੂੰ? ਕਿਸੇ ਕੰਪਨੀ ਨੇ ਆ ਕੇ ਨਹੀਂ, ਮੈਨੂੰ ਕੋਈ ਸਪਾਂਸਰ ਨਹੀਂ, ਕੋਈ ਸਕਾਲਰਸ਼ਿਪ ਨਹੀਂ, ਕੋਈ ਬੰਦਾ ਆਇਆ ਕਿ ਕਿਸੇ ਨੇ ਆ ਕੇ ਕਿਸੇ ਇੱਥੇ ਕਿ ਲੋਕਾਂ ਨੂੰ ਪਤਾ ਹੈ ਪਰ ਕਿਸੇ ਵੀ ਇਹੋ ਬੰਦੇ ਨੇ ਵੀ ਕਿਹਾ ਹੋਵੇ ਮੈਨੂੰ ਆ ਕੇ ਵੀ ਸੱਤੇ ਤੁਹਾਡੀ ਵੱਡੀ ਓਪਰਚੁਨਿਟੀ ਦਿੱਤੀ ਹੈ ਇਸ ਬੱਚਿਆਂ ਨੂੰ, ਇਸ ਲੈਵਲ ਤੇ ਆ ਕੇ ਵੱਡੇ ਲੋਕਾਂ ਨੂੰ। ਤੇ ਮੈਂ ਤਾਂ ਜੋ ਕਰਨਾ ਸੀ ਮੈਂ ਤਾਂ ਕੀਤਾ ਹੀ। ਐਬਸੋਲੂਟਲੀ। ਹੁਣ ਲੋਕਾਂ ਨੇ ਉੱਤੇ ਮੇਰੇ ਲਈ ਕੀ ਕਰਦੇ ਆ। ਰਾਈਟ। ਹੋਰ ਬੰਦਿਆਂ ਨੂੰ ਜਿਨ੍ਹਾਂ ਕੋਲੇ ਮੈਂ ਉਹ ਹੀ ਨਹੀਂ ਕਹਿੰਦਾ ਸਾਰੇ ਇੱਥੇ ਆ ਕੇ ਮੈਨੂੰ ਮਿਲਣ। ਰਾਈਟ। ਚਾਹੇ ਮੈਨੂੰ ਨਹੀਂ ਕਿਸੇ ਹੋਰ ਬੱਚਿਆਂ ਨੂੰ ਮਿਲਣਾ, ਚਾਹੇ ਜਿਹਦੀ ਸਕਾਲਰਸ਼ਿਪ ਮਿਲ ਸਕਦੀ, ਕਿਸੇ ਬੱਚੇ ਨੂੰ ਕੋਈ ਜ਼ਿੰਦਗੀ ਮਿਲ ਸਕਦੀ, ਕਿਸੇ ਗਰੀਬ ਦੇ ਘਰੇ ਦੀਵਾ ਬਿਲਕੁਲ ਬਣ ਸਕਦਾ ਜੀ। ਬਿਲਕੁਲ ਇਹੀ ਅਫਸੋਸ ਹੈ ਜੀ ਕਿ ਅਸੀਂ ਚਾਹੁੰਦੇ ਤਾਂ ਹੈਗੇ ਹਾਂ ਸਪੋਰਟਸ ਭਾਰਤ ਵਿੱਚ ਪ੍ਰਚਲਿਤ ਹੋਵੇ, ਲੇਕਿਨ ਤੁਹਾਡੇ ਵਰਗੀਆਂ ਸ਼ਖਸੀਅਤਾਂ ਜਾਂ ਉਹ ਵਿਅਕਤੀ ਜਿਹੜੇ ਕਿ ਇਸ ਮੁਕਾਮ ਤੱਕ ਵੀ ਪਹੁੰਚੇ ਜੇ ਉਹਨਾਂ ਨੂੰ ਮਾਨਤਾ ਨਹੀਂ ਮਿਲੇਗੀ ਤਾਂ ਜਿਹੜਾ ਇੱਕ ਆਮ ਪਲੇਅਰ ਉਸ ਨੂੰ ਕੌਣ ਪੁੱਛੇਗਾ। ਇੱਕ ਬ੍ਰੇਕ ਲੈਣੇ ਜੀ, ਵਾਪਸ ਆਉਂਦੇ ਹਾਂ ਕਿ 1 in a billion ਤੁਸੀਂ ਜਿਸ ਤਰ੍ਹਾਂ ਗੱਲ ਕੀਤੀ, ਬਿਲੀਅਨ ਵਿੱਚੋਂ ਤੁਸੀਂ ਇੱਕ ਵਿਅਕਤੀ ਆਏ ਜਿਨ੍ਹਾਂ ਨੇ ਕਿ ਭਾਰਤ ਦਾ ਨਾਮ ਰੌਸ਼ਨ ਕੀਤਾ। ਪਹਿਲੇ ਭਾਰਤੀ ਜਿਹੜੇ NBA ਨੈਸ਼ਨਲ ਬਾਸਕਟਬਾਲ ਅਕੈਡਮੀ ਦੇ ਵਿੱਚ ਪਹੁੰਚੇ ਹੈਗੇ ਹੋ ਤੇ ਤੁਸੀਂ ਸਾਰੇ ਇਹ ਗੇਮਸ ਵੀ ਖੇਡ ਰਹੇ ਹੋ। ਫਰਦਰ ਕੀ ਪਲਾਨਸ ਨੇ, ਹੁਣ ਤੱਕ ਕੀ ਕੁਝ ਕਰ ਸਕੇ ਹੋ ਤੇ ਅੱਗੇ ਫਰਦਰ ਕੀ ਹੋਣਾ ਹੈ, ਇਸ ਬਾਰੇ ਜਾਣਕਾਰੀ ਲੈਣੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਡਾਕਟਰ ਅਲੀ ਕਨਾਨੀ ਆਰਥੋਡੋਂਟਿਕਸ ਦੇ ਸਰਟੀਫਾਈਡ ਸਪੈਸ਼ਲਿਸਟ ਹਨ ਜੋ ਹਰ ਕਿਸਮ ਦੀਆਂ ਦੰਦਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਦੇ ਹਨ। ਆਰਥੋਕੈਡ IQ ਦੇ ਕੰਪਿਊਟਰ ਗਾਈਡਡ ਸਿਸਟਮ ਨਾਲ ਆਪਟੀਮਲ ਬ੍ਰੈਕਟ ਪਲੇਸਮੈਂਟ ਕਰਦੇ ਹਨ। ਮਿਨੀ ਸਟੇਨਲੈਸ ਸਟੀਲ ਬ੍ਰੇਸਸ, 골ਡ ਬ੍ਰੇਸਸ, ਕਲੀਅਰ ਬ੍ਰੇਸਸ ਤੇ ਇਨਵਿਸਲਾਈਨ ਸਿਸਟਮ ਵੀ ਉਪਲਬਧ ਹੈ। ਜੇਕਰ ਬੱਚਿਆਂ ਨੂੰ ਖਾਣਾ ਚਬਾਉਣ ਵਿੱਚ ਮੁਸ਼ਕਿਲ ਆਉਂਦੀ ਹੈ, ਸਪੀਚ ਪ੍ਰੋਬਲਮਸ ਜਾਂ ਐਬਨੋਰਮਲ ਬਾਈਟਸ ਹਨ ਤਾਂ ਪਹੁੰਚੋ ਡਾਕਟਰ ਅਲੀ ਕਨਾਨੀ ਕੋਲ। ਕ੍ਰੀਏਟਿੰਗ ਬਿਊਟੀਫੁਲ ਸਮਾਈਲਸ, ਇਲਾਜ ਕਰਾਓ ਤੇ 에ਅਰ ਮਾਈਲਸ ਵੀ ਪਾਓ। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਕਮਿਊਨਿਟੀ ਪ੍ਰੋਫਾਈਲ ਸੈਗਮੈਂਟ ਵਿੱਚ। ਮੇਰਾ ਸਾਥ ਦੇ ਰਹੇ ਨੇ ਸਤਨਾਮ ਸਿੰਘ ਜਿਹੜੇ ਕਿ ਪਹਿਲੇ ਭਾਰਤੀ ਨੇ ਜਿਹੜੇ ਕਿ NBA ਵਿੱਚ ਗਏ ਨੇ। ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਇਹਨੇ ਆਪਣੇ ਬਾਰੇ ਦੱਸਿਆ ਹੈ, ਆਓ ਹੋਰ ਜਾਣਕਾਰੀ ਲੈਂਦੇ ਹਾਂ। ਸੋ ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਇਹ ਸਫ਼ਰ ਜਿਹੜਾ ਸੀ ਇਹ ਸ਼ੁਰੂ ਹੋਇਆ, ਤੁਸੀਂ USA ਆ ਗਏ, ਇੱਥੇ ਆ ਕੇ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ। ਆਫ ਕੋਰਸ ਭਾਰਤ ਦੇ ਵਿੱਚ ਤੇ USA ਵਿੱਚ ਆ ਕੇ ਬਹੁਤ ਜ਼ਿਆਦਾ ਅੰਤਰ ਹੈਗਾ। ਤੁਸੀਂ ਇੱਥੇ ਆ ਕੇ ਤੁਹਾਡੇ ਤੇ ਡਾਕੂਮੈਂਟਰੀ ਬਣੀ, ਜਿਹੜੀ ਫਿਲਮ ਬਣੀ 1 in a billion। ਤੋ ਇਹ ਜਦੋਂ ਫਿਲਮ ਬਣੀ ਇਸ ਦੇ ਵਿੱਚ ਸਾਰਾ ਤੁਹਾਡਾ ਗ੍ਰਾਫ ਜਿਹੜਾ ਹੈ ਉਸ ਦੇ ਬਾਰੇ ਦੱਸਿਆ ਗਿਆ, ਕਿੱਥੇ ਤੁਸੀਂ ਸੀ, ਕਿੱਥੇ ਤੁਸੀਂ ਪਹੁੰਚੇ ਗਏ ਹੋ। ਇਹਦੇ ਮੁਤਲਕ ਸਾਨੂੰ ਦੱਸੋ ਕਿ USA ਆ ਕੇ ਜਿਹੜੀ ਤੁਸੀਂ ਟ੍ਰੇਨਿੰਗ ਲੈ ਰਹੇ ਹੋ ਉਹ ਕੌਣ ਤੁਹਾਨੂੰ ਦੇ ਰਿਹਾ ਤੇ ਇੱਥੇ ਤੁਸੀਂ ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਹੋ? ਦੇਖੋ ਜੀ, ਮੈਨੂੰ ਨਾ ਪਤਾ ਨਹੀਂ ਸੀ ਮੇਰੀ ਡਾਕੂਮੈਂਟਰੀ ਬਣੂਗੀ ਜਾਂ ਮੈਨੂੰ ਕੁਛ ਨਹੀਂ ਪਤਾ ਕਿ ਮੈਂ ਨੈਚੁਰਲੀ ਆਪਣੀ ਜਿਹੜੀ ਐਕਟਿੰਗ ਸੀ ਮੂਵੀ ਵਿੱਚ ਨੈਚੁਰਲ ਸੀਗਾ। ਕੁਛ ਵੀ ਮੇਰਾ ਕੋਈ ਮੈਨੂੰ ਦੱਸਿਆ ਵੀ ਨਹੀਂ ਗਿਆ ਸੀ ਵੀ ਤੇਰੀ ਡਾਕੂਮੈਂਟਰੀ ਬਣੂਗੀ। ਤੇ ਔਰ ਮੈਂ IMG ਅਕੈਡਮੀ ਵਿੱਚ ਮੇਰੇ ਜੋ ਕੋਚਸ ਸੀ ਮੈਨੂੰ ਟ੍ਰੇਨਿੰਗ ਦੇ ਰਹੇ ਸੀਗੇ ਔਰ ਮੈਂ ਆਪਣੀ ਹਾਈ ਸਕੂਲ ਦੀ ਟੀਮ ਸੀਗਾ ਤੇ ਮੈਂ ਉੱਥੇ ਖੇਡੀ ਜਾ ਰਹੀ ਆ ਤੇ ਮੈਨੂੰ ਕਹਿੰਦੇ ਤੇਰੀ ਮੂਵੀ ਬਣਾਉਣੀ ਹੈ, ਫਿਲਮ ਬਣਾਉਣੀ ਆ। ਤੇ ਮੈਨੂੰ ਮੈਂ ਚਲ ਠੀਕ ਹੈ, ਮੈਂ ਜੋ ਵੀ ਤੁਹਾਨੂੰ ਲੱਗਦਾ। ਤੇ ਮੈਂ ਉਹ ਤੋਂ ਪਹਿਲਾਂ ਇੰਡੀਆ ਜਾਣਾ ਸੀਗਾ, ਫਿਰ ਮੇਰੇ ਨਾਲ ਪਹਿਲਾਂ ਇੰਡੀਆ ਗਏ ਜੀ, ਠੰਡ ਸੀ ਕਾਫੀ। ਉੱਥੇ ਆ ਕੇ ਉਹਨਾਂ ਮੇਰੀ ਫੈਮਿਲੀ ਬਾਰੇ ਸਾਰਾ ਕੁਝ ਪੁੱਛਿਆ, ਫੈਮਿਲੀ ਵੀਡੀਓ ਬਣਾਈ, ਸਭ ਜੋ ਕਰਕੇ ਉਹਨਾਂ ਕੀਤਾ। ਉਸ ਤੋਂ ਬਾਅਦ ਫਿਰ ਮੈਂ IMG ਅਕੈਡਮੀ 'ਚ ਆਇਆ। IMG ਅਕੈਡਮੀ 'ਚ ਫਿਰ ਮੈਂ ਪ੍ਰੈਕਟਿਸ ਕਰਨ ਲੱਗ ਗਿਆ। ਉੱਥੇ ਮੈਂ ਫਿਰ ਉੱਥੇ ਮੇਰੀ ਵੀਡੀਓ ਬਣਾਈ ਕਾਫੀ, ਉੱਥੇ ਫਿਲਮ ਬਣਾਉਣ ਲੱਗ ਪਏ। ਤੇ ਉੱਥੇ ਪ੍ਰੈਕਟਿਸ ਮੈਂ ਕੀ ਕੀਤਾ, ਮੇਰੇ ਕੋਚਾਂ ਤੋਂ, ਮੇਰੇ ਹੈੱਡ ਕੋਚ ਤੋਂ, ਮੇਰੇ ਜਿਹੜੇ ਮੇਨ ਕੋਚ ਸੀ ਮੇਰੇ ਕੋਚ ਸੀਗੇ ਉੱਥੇ ਤੇ ਮੇਰੇ ਏਜੰਟ, ਮੇਰਾ ਆਨਰ, ਸਾਰੇ ਜਿੰਨੇ ਉਹਨਾਂ ਸਾਰਿਆਂ ਤੋਂ ਉਹਨਾਂ ਨੇ ਇੰਟਰਵਿਊ ਲਿੱਤੀ ਤੇ ਵੀ ਸਤਨਾਮ ਬਾਰੇ ਤੁਸੀਂ ਦੱਸੋ ਇਹ 5 ਸਾਲਾਂ ਵਿੱਚ ਇਹਨੇ ਕੀ ਕੀਤਾ, ਉਹ ਕੀ ਸ਼ਰਾਰਤਾਂ ਕੀਤੀਆਂ ਨੇ, ਕੀ ਇਹਦਾ ਬੈਡ ਕੀ ਹੈ ਤੇ ਗੁੱਡ ਕੀ ਹੈ, ਉਹ ਸਾਰਾ ਕੁਝ ਦੱਸਿਆ ਉਹਦੇ ਵਿੱਚ। ਉਹ ਕਹਿੰਦੇ ਜੀ ਬੈਡ ਕੁਛ ਨਹੀਂ ਆ, ਜੋ ਅਸੀਂ ਕਿਹਾ ਉਹਨੇ ਕੀਤਾ, ਜਿੰਨੀ ਪ੍ਰੈਕਟਿਸ ਕੀਤੀ ਉਹਨੇ ਕੀਤੀ, ਅੱਜ ਇੱਥੇ ਆ। ਤੇ ਉਹ ਤਾਂ ਕਰਕੇ ਉਹਨੇ ਪੁੱਛਿਆ, ਬਾਕੀ ਇੰਡੀਆ ਵਿੱਚ ਵੀ ਜਾ ਕੇ ਉਹਨੇ ਸਾਰੇ ਪਾਸੇ ਦੇਖੀ ਆ ਵੀ ਮੈਂ ਕਿੱਥੋਂ ਆਇਆ, ਕਿਹੜੇ ਪਿੰਡ 'ਚੋਂ ਆਇਆ, ਕਿੰਨੇ ਛੋਟੇ ਜਿਹੇ। ਇੱਥੇ ਕਿਸੇ ਨੇ ਦੇਖਿਆ ਵੀ ਨਹੀਂ ਹੋਣਾ, ਸੁਣਿਆ ਵੀ ਨਹੀਂ ਹੋਣਾ ਪਿੰਡ, ਤੇ ਬਹੁਤ ਛੋਟਾ ਪਿੰਡ ਹੈ। ਉੱਥੋਂ ਲੈ ਕੇ ਉਹਨੇ ਸਟਾਰਟ ਕੀਤੀ ਪਿੰਡ ਤੋਂ ਮੇਰੇ ਤੋਂ। ਫਿਰ ਉੱਥੇ ਕਿਵੇਂ ਜਾਣਾ, ਬੱਸਾਂ 'ਚ ਕਿਵੇਂ ਧੱਕੇ ਖਾਣੇ ਆਪਾਂ, ਵੀ ਜਿਹੜੇ ਮੇਨ ਪਲੇਅਰ ਹੈ ਇੰਡੀਆ ਦੇ ਵਿੱਚ ਤਕੜੇ ਪਲੇਅਰ ਉਹਨਾਂ ਨਾਲ ਕੀ ਹੁੰਦਾ ਔਰ ਇੰਡੀਆ ਸਰਕਾਰ, ਪੰਜਾਬ ਸਰਕਾਰ ਉਹਨਾਂ ਨਾਲ ਕੀ ਕਰਦੀ ਆ। ਉਹ ਸਾਰਾ ਕੁਛ ਇਹਨਾਂ ਨੇ ਇਸ ਕਰਕੇ ਦਿਖਾਇਆ ਵੀ ਅੱਜ ਜੇਕਰ ਮੈਂ 1 in a billion ਆ, ਇਹ 'ਚ ਮੈਂ ਨਹੀਂ ਕਹਿੰਦਾ ਮੈਂ 1 in a billion ਆ। I don't care about that, I don't care about anything, I just care about myself, I work for my country। ਮੈਂ ਉਹ ਚੀਜ਼ਾਂ ਦੀ ਕੇਅਰ ਕਰਦਾ ਜਿਹੜੀਆਂ ਦੀ ਕੇਅਰ ਕਰਨੀ ਚਾਹੀਦੀ ਆ। ਮੂਵੀ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਇਹ ਨਹੀਂ ਪਤਾ ਵੀ ਇਸ ਟਾਈਮ ਕੀ ਹੋ ਰਿਹਾ। ਹੁਣ ਉਹਦੇ ਲਈ ਮੇਰੇ ਹੈਗੇ ਨੇ, ਤੁਹਾਨੂੰ ਦੱਸਾਂਗੇ ਅਗਲੀ ਵਾਰ ਵੀ ਮੈਂ ਇਸ ਟਾਈਮ ਕੀ ਕਰ ਰਿਹਾ। ਸੋ ਇਹ ਜਿਹੜਾ ਸਫ਼ਰ ਹੈਗਾ, ਦੇਖੋ ਇੱਕ ਪਲੇਅਰ ਜਿਹੜਾ ਹੈਗਾ, ਤੁਸੀਂ ਤਾਂ ਐਜ਼ ਅ ਪਲੇਅਰ ਜੋ ਮਿਹਨਤ ਕਰ ਸਕਦੇ ਹੋ ਕਰ ਰਹੇ ਹੋ, ਤੁਸੀਂ ਇਹ ਪਾਰਟਿਸਿਪੇਟ ਵੀ ਕਰ ਰਹੇ ਹੋ, ਟੀਮਸ ਦੇ ਨਾਲ ਖੇਡ ਵੀ ਰਹੇ ਹੈਗੇ ਹੋ,
ਤਾਂ ਉਹਦੇ ਵਿੱਚ ਭਾਰਤ ਨੂੰ ਜਦੋਂ ਅਸੀਂ ਕੰਪੇਅਰ ਕਰਨਾ, ਇੱਕ ਪਾਸੇ ਅਸੀਂ ਕਹਿੰਦੇ ਜੀ ਬਿਲੀਅਨ ਲੋਕਾਂ 'ਚੋਂ ਅਸੀਂ ਓਲੰਪੀਅਨ ਨਹੀਂ ਪ੍ਰੋਡਿਊਸ ਕਰ ਸਕ ਰਹੇ, ਅਸੀਂ ਆਪਣੇ ਸਪੋਰਟਸਮੈਨ ਨਹੀਂ ਚੰਗੇ ਲਿਆ ਸਕਦੇ, ਜਦ ਕਿ ਛੋਟੇ ਛੋਟੇ ਮੁਲਕ ਕਿੰਨੇ ਤਮਗੇ ਲੈ ਜਾਂਦੇ ਨੇ, ਕਿੰਨੇ ਮੈਡਲਸ ਲੈ ਜਾਂਦੇ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਕੀ ਉੱਥੇ ਜਿਹੜਾ ਸਿਸਟਮ ਹੈਗਾ ਉਹ ਰੋਕਦਾ ਹੈਗਾ ਇੱਕ ਪਲੇਅਰ ਨੂੰ, ਕਿ ਪਲੇਅਰਸ ਦੀ ਘਾਟ ਹੈਗੀ? ਪਲੇਅਰ ਦੀ ਕੋਈ ਘਾਟ ਨਹੀਂ। ਜਿੰਨਾ ਐਕਸਪੀਰੀਅੰਸ ਆਪਣੇ ਇੰਡੀਆ ਦੇ ਵਿੱਚ ਆ, ਪੰਜਾਬ ਦੇ ਵਿੱਚ ਆ, ਆਈ ਥਿੰਕ ਕਿਸੇ ਕੰਟਰੀ ਦੇ ਵਿੱਚ ਇੰਨਾ ਐਕਸਪੀਰੀਅੰਸ ਨਹੀਂ ਹੈਗਾ ਬੱਚਾ। ਸਪੋਰਟਸ ਦੇ ਵਿੱਚ ਨੰਬਰ 1 ਤੇ ਆ ਸਕਦੇ ਆ। ਕੋਈ ਇਹੋ ਜਿਹੀ ਬੰਦਾ ਹੈ ਨਹੀਂ, ਕੋਈ ਇਹੋ ਜਿਹਾ ਬੱਚਾ ਹੈ ਨਹੀਂ ਜਿਹੜਾ ਸਪੋਰਟਸ ਨਹੀਂ ਕਰਨਾ ਚਾਹੁੰਦਾ। ਸਰਕਾਰ ਆ ਜਿਹੜੀ ਸਭ ਤੋਂ ਜ਼ਿਆਦਾ ਰੋਕਦੀ ਆ। ਸਰਕਾਰ ਕਿਸੇ ਦੀ ਮਦਦ ਨਹੀਂ ਕਰਦੀ, ਨਾ ਹੀ ਉਹਨੇ ਅੱਜ ਤੱਕ। ਮੈਂ ਮੇਰਾ ਐਗਜ਼ਾਮਪਲ ਲੈ ਲਓ ਜੀ, ਇੱਥੋਂ ਤੱਕ ਮੈਂ ਪਹੁੰਚ ਗਿਆ, ਇਸ ਲੈਵਲ ਤੇ ਪਹੁੰਚ ਕੇ ਮੇਰੀ ਸਰਕਾਰ ਮੇਰੀ ਨਹੀਂ ਮਦਦ ਕਰ ਰਹੀ, ਬਾਕੀ ਬੱਚਿਆਂ ਦੀ ਕੀ ਕਰਨੀ ਉਹਨਾਂ ਨੇ? ਜਿਹੜਾ ਬੰਦਾ ਇੱਥੋਂ ਤੱਕ ਪਹੁੰਚ ਗਿਆ ਇੰਨੇ ਵੱਡੇ ਲੈਵਲ ਤੇ ਆ ਕੇ ਵੀ ਨਹੀਂ ਪਤਾ ਲੱਗਣ ਦੇਵੇ ਉਹ ਵੀ ਅਸੀਂ ਇਹਦੀ ਮਦਦ ਕਰੀਏ ਜਿਸ ਬੰਦੇ ਨੇ ਇੰਨਾ ਵੱਡਾ ਅੱਜ ਤੱਕ ਕਹਿੰਦੇ ਨੇ ਜਿਹੜੇ ਬੰਦੇ ਨੇ ਇੰਟਰਨੈਸ਼ਨਲ ਖੇਲਿਆ ਜਾਂ ਕੁਛ ਵੀ ਕੀਤਾ ਨਹੀਂ ਚੰਗਾ ਕੀਤਾ ਉਹਨੂੰ ਨੌਕਰੀ ਦਿੰਦੇ ਆ। ਮੈਨੂੰ ਹਜੇ ਤੱਕ ਕਿਸੇ ਨੇ ਨੌਕਰੀ ਬਾਰੇ ਵੀ ਨਹੀਂ ਪੁੱਛਿਆ ਤੈਨੂੰ ਕੀ ਨੌਕਰੀ ਚਾਹੀਦੀ ਹੈ। ਅਫਸੋਸ ਹੈ ਜੀ ਕਿ ਇਹੀ ਕਾਰਨਾਂ ਕਰਕੇ ਜਿਹੜਾ ਭਾਰਤ ਅਜੇ ਵੀ ਡਿਵੈਲਪ ਨਹੀਂ ਕਰ ਸਕ ਰਿਹਾ, ਸਪੋਰਟਸਮੈਨ ਦੇ ਵਿੱਚ ਅੱਗੇ ਨਹੀਂ ਆ ਸਕ ਰਹੇ ਹੈਗੇ। ਬਹਰਹਾਲ ਤੁਹਾਡੀ ਹਾਈਟ ਕਿੰਨੀ ਹੈਗੀ? ਮੇਰੀ ਹਾਈਟ 7 ਫੁੱਟ 2 ਇੰਚ। 7 ਫੁੱਟ 2 ਇੰਚ। ਥੋੜਾ ਜਿਹਾ ਪਰਸਨਲ ਤੁਹਾਡੇ ਬਾਰੇ ਕੋਈ ਜਾਣਕਾਰੀ ਲਈਏ। ਤੁਹਾਡਾ ਰੋਜ਼ ਦਾ ਜਿਹੜਾ ਰਹਿਣ ਸਹਿਣ ਦਾ ਜਿਹੜਾ ਸਟਾਈਲ ਹੈਗਾ ਕੀ ਹੈ, ਕੀ ਕੁਝ ਤੁਸੀਂ ਖਾਂਦੇ ਪੀਂਦੇ ਹੈਗੇ ਹੋ ਤੇ ਕਿਸ ਤਰ੍ਹਾਂ ਆਪਣੇ ਆਪ ਨੂੰ ਤੁਸੀਂ ਸਟਰੋਂਗ ਰੱਖਦੇ ਹੋ ਖੇਡਣ ਵਾਸਤੇ? ਦੇਖੋ ਜੀ, ਮੇਰਾ ਪਹਿਲਾਂ ਸਟਰੋਂਗ ਮੇਰੀ ਜਿਹੜੀ ਉੱਠਣਾ ਸਵੇਰੇ ਉੱਠ ਕੇ ਆਪਣੇ ਰੱਬ ਦਾ ਨਾਮ ਲੈਣਾ ਜੀ, ਠੀਕ ਹੈ। ਹੁਣ ਸਾਡਾ ਹਫ਼ਤਾ ਹੁੰਦਾ, ਹਫ਼ਤੇ 'ਚ ਸੰਡੇ ਦਿਨ ਮੈਂ ਹਰ ਸੰਡੇ ਮੈਂ ਗੁਰਦੁਆਰੇ ਜਾਣਾ, ਪਰਮਾਤਮਾ ਮਿਹਰ ਕਰਦਾ ਸਾਲ ਦੀ ਸੁੱਖ ਸ਼ਾਂਤੀ ਰੱਖੇ ਜੀ। ਉਸ ਤੋਂ ਬਾਅਦ ਜੀ ਸਵੇਰੇ ਉੱਠ ਕੇ ਆਪਣੀ ਪ੍ਰੈਕਟਿਸ 'ਤੇ ਜਾਈ ਰਹੇ। ਰਹਿਣ ਸਹਿਣ ਦਾ ਇਹੀ ਹੈ ਜੀ, ਜਦੋਂ ਬਾਹਰ ਜਾਣਾ ਵਧੀਆ ਆਪਣੇ ਟੌਪ ਕੱਪੜੇ ਪਾ ਕੇ ਜਾਈਦਾ ਬਾਹਰ ਹੀ। ਹਾਈ ਲੈਵਲ 'ਤੇ ਨਹੀਂ ਰਹਿ ਰਹੇ, ਲੋ ਲੈਵਲ 'ਤੇ ਰਹਿ ਰਿਹਾ, ਹੱਥ ਡਾਊਨ ਟੂ ਡਰਥ, ਠੀਕ ਹੈ। ਕੋਈ ਹਵਾ 'ਚ ਨਹੀਂ, ਕੋਈ ਐਟੀਟਿਊਡ ਨਹੀਂ, ਕੁਛ ਨਹੀਂ, ਪਿਆਰ ਨਾਲ ਬੱਚਿਆਂ ਨਾਲ ਰਹਿ ਰਹੇ। ਮੇਰੇ ਇਹ ਸਭ ਤੋਂ ਵੱਡੀ ਰੱਖੀ ਹੋਈ ਆਪਣੀ ਲਾਈਫ ਦੇ ਵਿੱਚ ਵੀ ਕਿਸੇ ਬੱਚੇ ਮੂਹਰੇ ਐਟੀਟਿਊਡ ਨਹੀਂ। ਕਿਸੇ ਨੇ ਫੋਟੋ ਖਿਚਾਉਣੀ ਆ, ਕਿਸੇ ਨੇ ਮਿਲਣਾ, ਆਈ ਡੂ, ਮੈਂ ਉਹ ਬੰਦੇ ਨਾਲ ਫੋਟੋ ਖਿਚਾਉਣਾ ਕਿਉਂਕਿ ਮੈਂ ਨਹੀਂ ਚਾਹੁੰਦਾ ਅੱਜ ਉਹ ਬੱਚੇ ਨੇ ਫੋਟੋ ਖਿਚਾਈ ਆ, ਪਤਾ ਨਹੀਂ ਕਿੰਨੇ ਸਾਲਾਂ ਤੋਂ ਕਿੰਨੇ ਮਹੀਨਿਆਂ ਤੋਂ ਬੱਚਾ ਮੇਰੀ ਵੇਟ ਕਰ ਰਿਹਾ। ਅੱਜ ਉਹ ਫੋਟੋ ਖਿਚਾ ਕੇ ਕਿੰਨਾ ਖੁਸ਼ ਹੋ ਰਿਹਾ ਮੈਨੂੰ ਨਹੀਂ ਪਤਾ। ਉਹਦੇ ਵਿੱਚ ਬੰਦੇ ਵਿੱਚ ਕਿੰਨੀ ਮਨ ਦੇ ਵਿੱਚ ਉਹਨੇ ਪਤਾ ਕਿੰਨੇ ਮੈਨੂੰ ਆਸ਼ੀਰਵਾਦ ਦੇਣਾ, ਭਾਈ ਉਹਨੇ ਕੀ ਮੂੰਹ 'ਚੋਂ ਬੋਲਣਾ, ਚੰਗਾ ਹੀ ਬੋਲੂ ਮਾੜਾ ਕੋਈ ਬੋਲਦਾ ਨਹੀਂ, ਠੀਕ ਹੈ। ਤਾਂ ਇਹ ਮੈਂ ਚਾਹੁੰਦਾ ਜਿੰਨਾ ਬੱਚਿਆਂ ਨਾਲ ਪਿਆਰ ਨਾਲ ਰਵਾਂ ਔਰ ਇਹੀ ਮੇਰਾ ਲੱਗਦਾ ਮੋਸ਼ਨ। ਭਾਵੇਂ ਇਸ ਮੁਕਾਮ ਤੇ ਪਹੁੰਚ ਕੇ ਪਰ ਆਪਣੀ ਜੜ੍ਹਾਂ ਨਾਲ ਤੁਸੀਂ ਜੁੜੇ ਹੋਏ ਹੋ, ਤੁਸੀਂ ਸਮਝਦੇ ਹੋ ਕਿ ਉਹ ਜੜ੍ਹਾਂ ਨੂੰ ਨਹੀਂ ਛੱਡਣਾ। ਬਿਲਕੁਲ ਛੱਡਣਾ ਚਾਹੀਦਾ। ਮੈਂ ਤਾਂ ਬੈਕਗਰਾਉਂਡ ਨਹੀਂ ਆਪਣਾ ਛੱਡਿਆ। ਮੈਂ ਚਾਹੇ ਮੈਂ ਮੇਰੀ ਫੈਮਿਲੀ ਜਿੱਥੇ ਵੀ ਆਈ ਅੱਜ ਮੈਂ ਉਸ ਪਿੰਡ ਦੇ ਵਿੱਚ ਉਵੇਂ ਰਹੂੰਗਾ ਜਿਵੇਂ ਮੈਂ 10 ਸਾਲ 15 ਸਾਲ 20 ਸਾਲ ਪਹਿਲਾਂ ਰਹਿੰਦਾ। ਚਾਹੇ ਮੈਂ ਅੱਜ ਮੈਂ ਮਿਲੀਅਨਰ ਕਿਉਂ ਨਾ ਬਣ ਜਾਵਾਂ, ਮੈਂ ਬਿਲੀਅਨ ਕਿਉਂ ਨਾ ਬਣ ਜਾਵਾਂ, ਮੈਂ ਰਹਿਣਾ ਹੀ ਹੋਵੇ। ਸਤਨਾਮ, ਜੀਵਨ ਦਾ ਮਕਸਦ ਹਰ ਇੱਕ ਦਾ ਹੁੰਦਾ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਅਜੇ ਵੀ ਆਪਣੀ ਜੜ੍ਹਾਂ ਨਾਲ ਜੁੜੇ ਹੋ, ਆਪਣੀ ਪਰੰਪਰਾਵਾਂ ਨਾਲ, ਆਪਣੀ ਟ੍ਰੈਡੀਸ਼ਨਲ ਨਾਲ, ਕਸਟਮਸ ਨਾਲ। ਫਰਦਰ ਫਿਊਚਰ ਤੁਹਾਡਾ ਬਹੁਤ ਬ੍ਰਾਈਟ ਹੈ, ਜਿਸ ਬਾਰੇ ਅਸੀਂ ਜਾਣਕਾਰੀ ਲਾਂਗੇ ਬ੍ਰੇਕ ਤੋਂ ਬਾਅਦ। ਕ੍ਰਿਸ਼ ਸਿੱਧੂ ਜਿਹੜੇ ਤੁਹਾਡੇ ਪ੍ਰਮੋਟਰ ਹੈਗੇ ਨੇ, ਪਰ ਤੁਸੀਂ ਕੀ ਮਹਿਸੂਸ ਕਰਦੇ ਹੈਗੇ ਹੋ ਕਿ ਅੱਜ ਨੌਜਵਾਨ ਪੀੜ੍ਹੀ ਦੇ ਵਿੱਚ ਕੀ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ? ਤੁਸੀਂ ਕਦੀ ਸੋਚਿਆ ਸੀ ਕਿ ਤੁਸੀਂ ਇਸ ਮੁਕਾਮ ਤੇ ਪਹੁੰਚੋਗੇ? ਇਹ ਤੁਹਾਡੀ ਮਿਹਨਤ ਦਾ ਸਦਕਾ ਹੈ, ਰੱਬ ਦੀ ਬਖਸ਼ਿਸ਼ ਹੋਈ ਹੈ? ਕੀ ਤੁਸੀਂ ਸਮਝਦੇ ਹੈਗੇ? ਸਭ ਤੋਂ ਪਹਿਲੀ ਗੱਲ ਤਾਂ ਇਹ ਜੀ, ਮੇਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨਾ ਵੱਡਾ ਬੂਟਾ ਉਗਾਇਆ, ਪਾਣੀ ਦਿੱਤਾ, ਖਾਣ ਨੂੰ ਦਿੱਤਾ, ਸਾਰਾ ਕੁਝ ਦਿੱਤਾ, ਮੈਨੂੰ ਇੰਨਾ ਵੱਡਾ ਕੀਤਾ ਜੀ। ਪਹਿਲਾਂ ਆਪਣੀ ਮੰਮੀ ਡੈਡੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਉਸ ਤੋਂ ਬਾਅਦ ਵਿੱਚ ਵੀ ਜੇਕਰ ਮੇਰੇ ਕੋਚਾਂ ਨੇ, ਮੇਰੇ ਪਲੇਅਰਾਂ ਨੇ, ਮੇਰੇ ਟੀਮਮੇਟ ਨੇ, ਮੇਰੇ ਦੋਸਤਾਂ ਨੇ ਜਿਹੜੀ ਮੇਰੀ ਮਦਦ ਕੀਤੀ ਹੈ ਉਹਨਾਂ ਦਾ ਧੰਨਵਾਦ ਕਰਦਾ ਜੀ, ਕਿਉਂਕਿ ਉਹਨਾਂ ਨੇ ਮੇਰੀ ਹਮੇਸ਼ਾ ਮੇਰੀ ਹੈਲਪ ਕੀਤੀ ਹੈ। ਉਸ ਤੋਂ ਬਾਅਦ ਜਿਹੜੀ ਮੈਂ ਮਿਹਨਤ ਕੀਤੀ ਉਸ ਮਿਹਨਤ ਦਾ ਫਲ ਹੈ ਜੀ। ਕਈ ਬੱਚੇ ਹੁੰਦੇ ਜੀ ਜਿਹੜੇ, ਕਈ ਪਲੇਅਰ ਵੀ ਹੁੰਦੇ ਆ, ਕਈ ਲੋਕ ਹੁੰਦੇ ਜਿਹੜੇ ਜਲਸ ਕਰਦੇ ਆ, ਪਰ ਮੈਂ ਆਈ ਡੋਂਟ ਕੇਅਰ, ਮੈਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਵਿੱਚੋਂ। ਮੈਂ ਤਾਂ ਪਿਆਰ ਨਾਲ ਰਹਿਣਾ, ਆਪਾਂ ਕਦੇ ਜਲਸ ਨਹੀਂ ਕਰਨੀ, ਕਦੇ ਕੁਛ ਨਹੀਂ। ਜਿਹੜਾ ਜਲਸ ਕਰਦਾ ਕਰਨ ਦਿਓ, ਆਪਾਂ ਉਹਨੂੰ ਵੀ ਕਵਾਂਗੇ ਬਾਈ ਜਿੱਦਾਂ ਤੂੰ ਹੈਗਾ ਸਹੀ ਰਹਿ, ਹਮੇਸ਼ਾ ਤੇ ਰੱਬ ਜਿੰਨਾ ਕੁਛ ਦੇਵੇ ਚੰਗਾ ਦੇਵੇ। ਬਹੁਤ ਖੂਬ ਜੀ। ਲੈਣੇ ਇੱਕ ਛੋਟੀ ਜਿਹੀ ਬ੍ਰੇਕ, ਤੇ ਬ੍ਰੇਕ ਤੋਂ ਬਾਅਦ ਇੰਟਰੋਡਿਊਸ ਕਰਾਂਗੇ ਕ੍ਰਿਸ਼ ਸਿੱਧੂ ਨੂੰ ਵੀ, ਜਿਹੜੇ ਤੁਹਾਡੇ ਮੈਨੇਜਰ ਨੇ, ਪ੍ਰਮੋਟਰ ਨੇ ਇਸ ਟੂਰ ਦੇ। ਇਸ ਬ੍ਰੇਕ ਤੋਂ ਬਾਅਦ ਵਾਪਸ ਆਨੇ। JP ਟਰਾਂਸਮਿਸ਼ਨਸ ਉਹ ਵਨ ਸਟਾਪ ਟੋਟਲ ਆਟੋ ਕੇਅਰ ਸੈਂਟਰ ਹੈ, ਜਿੱਥੇ ਤੁਹਾਨੂੰ ਵਾਜਬ ਕੀਮਤਾਂ ਤੇ ਕੁਆਲਿਟੀ ਸਰਵਿਸ ਦਿੱਤੀ ਜਾਂਦੀ ਹੈ। ਟਰਾਂਸਮਿਸ਼ਨ ਰਿਪੇਅਰ, ਰੀਬਿਲਡ, ਆਟੋਮੈਟਿਕ ਤੇ ਸਟੈਂਡਰਡ ਕਲਚਸ, ਡਿਫਰੈਂਸ਼ੀਅਲ, ਜਨਰਲ ਰਿਪੇਅਰ, ਹਰ ਕਿਸਮ ਦੀਆਂ ਡੋਮੈਸਟਿਕ, ਇੰਪੋਰਟਡ ਤੇ ਯੂਰਪੀਅਨ ਗੱਡੀਆਂ ਦੀ ਸਰਵਿਸ। 1 ਟਨ ਤੋਂ 5 ਟਨ ਟਰੱਕ, ਜ਼ੂਜ਼ੂ ਤੇ ਹੀਨੋ ਲਈ ਸਪੈਸ਼ਲ ਸਕੈਨਰ। ਤੁਹਾਡੀ ਗੱਡੀ ਦਾ ਪਹਿਲਾਂ ਮਲਟੀ ਪੁਆਇੰਟ ਚੈੱਕ ਕੀਤਾ ਜਾਂਦਾ ਹੈ ਤੇ ਫਿਰ ਰਿਪੇਅਰ ਕੀਤੀ ਜਾਂਦੀ ਹੈ। ਬੈਸਟ ਸਰਵਿਸ ਲਈ ਅੱਜ ਹੀ ਆਓ 8951 152 ਸਟਰੀਟ, ਸਰੀ, ਜਾਂ ਫਿਰ ਕਾਲ ਕਰੋ ਪੈਬ ਮਹਲ ਸ਼ੰਭੂ 6045891217। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਗਮੈਂਟ ਵਿੱਚ। ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਸਾਡੇ ਨਾਲ ਸਤਨਾਮ ਸਿੰਘ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ, ਕੀ ਕੁਝ ਇਹਨਾਂ ਦੀ ਐਂਬੀਸ਼ਨਸ ਨੇ, ਕੀ ਕੁਝ ਇਹ ਕਰਨਾ ਚਾਹੁੰਦੇ ਨੇ, ਪਰ ਖਾਸ ਤੌਰ ਉੱਤੇ ਹੁਣ ਜੋ ਇੱਥੇ ਪਹੁੰਚੇ ਹੋਏ ਨੇ, ਕੀ ਇਹਨਾਂ ਦਾ ਪਲਾਨ ਹੈ ਨਾਰਥ ਅਮਰੀਕਾ ਦੇ ਵਿੱਚ, ਇਸ ਬਾਰੇ ਵੀ ਕੁਝ ਜਾਣਕਾਰੀ ਲੈਂਦੇ ਹਾਂ।
Satnam Singh ਤੇ Chris Sidhu ਜਿਹੜੇ ਕਿ ਇਹਨਾਂ ਦੇ ਮੈਨੇਜਰ ਨੇ. Welcome to the program. Thank you, sir. Nice Thank to you. be here. So as Satnam was telling us before, you know, the way he has risen to this level now, it's the work of the community also to take him to further heights. You know, it's a matter of great privilege and honor that he is with us here. So as a promoter, what are you planning? What all is happening in the month of May now? So we're working very hard with Satnam and his brand, building his brand. So on the digital media side of things, we're working very hard. We've got a new show that we've come out with it's called the Satnam Singh Show. Okay. It's on YouTube now, so everybody can go in and take a look. His Facebook page as well, you can see it on his Facebook page too. So we're working very hard on the branding side for him. But we are looking for support. I mean, our community has always looked after their own, and we like to see people coming out for him as well. Right. Now, this YouTube channel where you are trying to promote him and tell him about his achievements, Yes. but also you are going on some tours also in North America. Where all are you going? Correct. So we did the first episodes in Toronto. Okay. Satnam was the 2017 honoree, or one of them, for the Sikh Centennial Gala this year. So they honored him there. We did a bunch of background footage and things. So those kinds of events we're going to be attending, working on his training and stuff while he's in Vancouver. We're doing some shows down in Los Angeles. We've got some events coming up in Washington, D.C., Right. some events coming up in New York, another event down in L.A. So mixed in with his training, we're kind of following his journey and letting everyone share along the way. Right. You talked about the support from the community. No doubt we have a lot of philanthropists in our community who always come forward and support the right people, and definitely Satnam is one such example. The question is, we were talking before the break about India, where he is from and where he has struggled and where he has worked hard, but still no recognition despite he being the first Indian to be selected for NBA. So now over here in Surrey and Vancouver area, and all over Canada, where people are watching this program, what would be your message to them? Why is there a need to support people like him? I think his story is so incredible, so inspirational. And with the world the way it is today, we need as much positivity as possible. Anytime I'm around him, I feel good. Right. You know, his attitude, his outlook on life, very wise for his young age. Right. And I think that's come because he's come from almost nothing Right. to being drafted to the NBA is astronomical, Right. as far as an achievement goes. Okay. The work, the time, the dedication, the focus, the years and years of practice. People, they just see the one picture of, yeah, he got drafted, but they didn't see the work coming up to there. Absolutely. So the 1 in a Billion documentary really gave people an idea about all of that. But I think now it's our job to really tell that story and continue to tell the story for him. So I think support-wise, you know, we would love to see the support from our community here, both on a financial level, on a support level for him, on an event level. We're going to be holding some events, press conferences coming up toward the end of May. Okay. And would love to see everybody come out. And I know Satnam's very passionate about the community, passionate about kids, helping kids, Right. and giving them opportunities to come up like he did. So it's a really great story to tell. ਗ੍ਰੇਟ. ਅੱਜ ਅਸੀਂ ਦੇਖਦੇ ਹਾਂ ਜੀ, ਸੁਣਦੇ ਹਾਂ ਸਾਡੇ ਪੰਜਾਬੀ ਨੌਜਵਾਨਾਂ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ, ਬੜਾ ਮਾਣ ਹੈ ਸਾਨੂੰ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਉੱਤੇ ਜਿਹੜੀ ਕਿ ਮਿਹਨਤ ਨਾਲ ਅੱਜ ਇਸ ਮੁਕਾਮ ਤੇ ਪਹੁੰਚੀਆਂ। ਪਰ ਦੂਸਰੇ ਪਾਸੇ ਇੱਕ ਹੋਰ ਵੀ ਜਿਹੜੀ ਹੋੜ ਚੱਲੀ ਪਈ ਹੈ, ਜਿਸ ਵਿੱਚ ਕਿ ਡਰੱਗਸ ਦਾ ਸਹਾਰਾ ਲੈ ਕੇ ਜਾਂ ਹੋਰ ਅੰਡਰਕਟ ਕਰਕੇ ਨੌਜਵਾਨ ਪੀੜ੍ਹੀ ਟੌਪ ਤੇ ਪਹੁੰਚਣਾ ਚਾਹੁੰਦੀ। ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ? ਇਹ ਸਭ ਤੋਂ ਗਲਤ ਗੱਲ ਹੈ, ਜਿਵੇਂ ਡਰੱਗਸ ਲੈ ਲੈਂਦੇ ਹਾਂ, ਜਿਵੇਂ ਆਪਾਂ ਗਲਤ ਨਸ਼ਿਆਂ ਦੇ ਵਿੱਚ ਪੈ ਕੇ ਆਪਣੇ ਆਪ ਨੂੰ ਆਪਣੀ ਬੋਡੀ ਬਣਾ ਲੈਂਦੇ ਹਾਂ, ਉਹ ਗੱਲ ਲੈਂਦੇ ਜੀ। ਇਹ ਸਭ ਤੋਂ ਗੰਦੀ ਚੀਜ਼ ਹੈ। ਜੇ ਅਗਰ ਅੱਜ ਉਹ ਆਪਾਂ ਕਰ ਵੀ ਬਣ ਵੀ ਗਏ ਨਾ ਬੋਡੀ, ਜਦੋਂ ਆਪਾਂ ਬੁੱਢੇ ਹੋ ਜਾਵਾਂਗੇ ਨੇ, ਆਪਣੇ ਕੋਲ ਵੱਧ ਤੋਂ ਵੱਧ 15 ਦਿਨ ਹੋ ਸਕਦੇ ਉਸ ਤੋਂ ਬਾਅਦ। ਠੀਕ। ਜਦੋਂ ਥੋੜੀ ਬੋਡੀ ਢਿੱਲੀ ਪੈ ਗਈ, ਸਾਲ ਦੇ 2 ਸਾਲਾਂ ਵਿੱਚ 3 ਸਾਲ, ਤੀਜੇ ਸਾਲ ਤੁਹਾਡੇ ਕੋਲ ਬਚਣ ਦੀ ਚਾਂਸ ਘੱਟ ਹੈ। ਰਾਈਟ। ਪਰ ਡਰੱਗਸ ਇਹੋ ਜਿਹੀ ਚੀਜ਼ ਆ, ਟੀਕੇ ਇਹੋ ਜਿਹੀ ਚੀਜ਼ ਆ, ਮਤਲਬ 1 ਮਿੰਟ ਦੇ ਵਿੱਚ ਉਹ ਖਤਮ ਕਰ ਸਕਦੇ। ਬਿਲਕੁਲ। 1 ਸੈਕਿੰਡ ਦੇ ਵਿੱਚ। ਇਹ ਤਾਂ ਇਹੀ ਚੰਗਾ ਹੀ ਆਪਾਂ ਕਹਿੰਦੇ ਦੇਸੀ ਘਿਓ ਖਵਾ ਕੇ ਬੰਦੇ ਪਾਲਿਆ ਹੋਵੇ, ਮਾਵਾਂ ਨੇ ਪਾਲਿਆ ਹੋਵੇ, ਉਹਦੇ ਤੋਂ ਜ਼ਿਆਦਾ, ਉਹ ਤੋਂ ਤਗੜੀ ਪਾਵਰ ਕਿਤੇ ਨਹੀਂ ਹੋ ਸਕਦੀ। ਮੇਰੀ ਮਾਂ ਨੇ, ਮੇਰੇ ਪਿਓ ਨੇ, ਮੇਰੀ ਭੈਣ ਨੇ, ਭਰਾ ਨੇ, ਕਦੇ ਮੈਂ ਇੰਡੀਆ ਜਾਂਦਾ, ਉਹਨਾਂ ਨੇ ਦੁੱਧ ਦੇ ਵਿੱਚ ਉਹਨਾਂ ਨੇ ਮੱਖਣੀ ਪਾ ਕੇ ਰੱਖਣੀ ਹੈ, ਘਿਓ ਲੱਸੀ 'ਚ ਮੱਖਣੀ ਪਾ ਦੇਣੀ ਹੈ,
ਤੇ ਦਾਲ ਮੱਖਣੀ ਜੋ ਰੋਟੀ ਦੇ ਵਿੱਚ ਮੱਖਣੀ ਪਾ ਦੇਣੀ ਆ ਰਾਈਟ ਉਹਨੇ ਹਮੇਸ਼ਾ ਖਵਾਈ ਜਾਣਾ ਉਹਨੇ ਮੈਨੂੰ ਪੂਰਾ ਮੋਟਾ ਕਰਕੇ ਤੋੜ ਦੇਣਾ ਇੱਥੇ ਮੈਨੂੰ ਮਿਹਨਤ ਕਰਨੀ ਪੈਂਦੀ ਹੁੰਦੀ ਠੀਕ ਹੈ ਸੋ ਸ਼ਾਰਟਕਟਸ ਦਾ ਕੋਈ ਮਕਸਦ ਨਹੀਂ ਕੋਈ ਉਹਦਾ ਫਾਇਦਾ ਨਹੀਂ ਹੈ ਕੋਈ ਫਾਇਦਾ ਜ਼ਿੰਦਗੀ ਰਾਈਟ ਘੱਟ ਹੀ ਮਿਲੂਗਾ ਜੀ ਜਿੰਨਾ ਤੁਸੀਂ ਮਿਹਨਤ ਕਰਕੇ ਆਪਣੇ ਖੁਦ ਲੈਵਲ ਦੇ ਉੱਤੇ ਪੈਰਾਂ 'ਤੇ ਖੜੇ ਹੋ ਕੇ ਚੱਲੋਗੇ ਜੀ ਉਹਨਾਂ ਤੁਹਾਡਾ ਫਾਇਦਾ ਉਹਨਾਂ ਤੁਸੀਂ ਅੱਗੇ ਜਾਓਗੇ ਜਿੱਥੋਂ ਤੱਕ ਤੁਸੀਂ ਪਹੁੰਚਣਾ ਚਾਹੁੰਦੇ ਹੋ ਨਾ ਰਾਈਟ ਉੱਥੋਂ ਜੇ ਤੁਹਾਡੀ ਕਿਸਮਤ ਵੀ ਨਹੀਂ ਨਾ ਉਹ ਤੁਹਾਡੀ ਕਿਸਮਤ ਖੁਦ ਬਣੂਗੀ ਬਹੁਤ cool. Chris, it's very easy to talk, but walking the talk is very difficult, and he's a prime example. You have been associated with him for a long period. What has been your experience about him? Like, of course, as you said, he's a humble person, down to earth. What else have you found in him which the community needs to know? Yeah, it's very few people you find who actually practice what they preach. Right. A lot of people talk a big game, but then don't back it up. And every time I've been around Satnam, just his outlook on life, his messages that he gives to people, he lives all of those things. Right. And really surrounds himself with positivity. I know we all have our ups and downs days, but being able to stay positive through those days. Right. And I've seen him go through a lot. And now with his career where it's is at a very pivotal point. Right. I think now his focus is stronger than ever. He's more determined than ever. Right. And I'm happy to be along this journey with him. Wonderful. ਅਖੀਰ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਅੱਜ ਦਰਸ਼ਕਾਂ ਨੂੰ ਜੋ ਪੂਰੇ ਕੈਨੇਡਾ ਭਰ ਵਿੱਚ ਪ੍ਰੋਗਰਾਮ ਵੇਖ ਰਹੇ ਨੇ? ਮੈਂ ਸਾਰੇ ਜਿੰਨੇ ਆਪਣੇ ਦੇਸ਼ ਪੰਜਾਬ ਦੇ ਜਿੰਨੇ ਆਪਣੇ ਇੰਡੀਆ ਦੇ ਜਿੰਨੇ ਬੱਚੇ ਨੇ ਜਿੰਨੀਆਂ ਫੈਮਲੀਆਂ ਨੇ ਤੇ ਉਹਨਾਂ ਮੈਂ ਇਹੀ ਕਹਿਣਾ ਚਾਹੁੰਦਾ ਪਲੀਜ਼ ਆਪਣੇ ਬੱਚਿਆਂ ਨੂੰ ਗਲਤ ਕੰਮਾਂ ਤੋਂ ਬਚਾਓ ਤੇ ਉਹਨੂੰ ਚੰਗੇ ਲੈਵਲ 'ਤੇ ਲੈ ਕੇ ਜਾਓ ਉਹਨਾਂ ਨੂੰ ਚੰਗੀਆਂ ਆਦਤਾਂ ਸਿਖਾਓ ਹਜੇ ਵੀ ਇਹਨਾਂ ਕੁਝ ਵਿਗੜਿਆ ਨਹੀਂ ਆ ਆਪਾਂ ਸੋਚਦੇ ਵੀ ਬੱਚੇ ਵੱਡੇ ਹੋ ਗਏ ਆ ਜੀ ਉਹ ਆਪ ਸੁਧਰ ਸਕਦੇ ਆ ਉਹਨਾਂ ਨੂੰ ਆਪਣੇ ਅਕਲ ਹੁੰਦੀ ਹੈ ਸਾਰੇ ਬੱਚਿਆਂ ਨੂੰ ਅਕਲ ਹੁੰਦੀ ਹੈ ਛੋਟੇ ਬੱਚਿਆਂ ਨੂੰ ਚੱਲ ਆਪਾਂ ਛੋਟੇ ਬੱਚੇ ਮੰਨਦੇ ਵੱਡਿਆਂ ਨੂੰ ਵੀ ਅਕਲ ਆ ਸਕਦੀ ਹੈ ਆਪਾਂ ਕਈ ਬੱਚੇ ਹੁੰਦੇ ਆ ਗਲਤ ਰਸਤੇ ਤੁਰ ਪੈਂਦੇ ਆ ਥੋੜ੍ਹੀ ਜਗ੍ਹਾ ਸੋਚ ਜਗ੍ਹਾ ਦਿਮਾਗ ਥੋੜ੍ਹਾ ਪਾਉਣ ਆਪਾਂ ਸਹੀ ਰਸਤੇ ਜਾ ਸਕਦੇ ਆ ਤੇ ਮੈਂ ਚਾਹੁੰਦਾ ਬੱਚਿਆਂ ਨੂੰ ਤੁਸੀਂ ਬਾਅਦ ਸਪੋਰਟਸ ਦੇ ਵਿੱਚ ਜੇ ਸਪੋਰਟਸ ਦੇ ਵਿੱਚ ਨਹੀਂ ਘੱਟੋ ਘੱਟ ਸਟੱਡੀ ਦੇ ਵਿੱਚ ਪਾਓ ਘੱਟੋ ਘੱਟ ਸਟੱਡੀ ਉਹਨਾਂ ਲਾਈਫ ਉਹਨਾਂ ਦੇ ਪੂਰੇ ਜ਼ਿੰਦਗੀ ਵਿੱਚ ਕੰਮ ਆਵੇ ਤੇ ਜਿਹੜੇ ਛੋਟੇ ਬੱਚੇ ਆ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਬਣ ਰਹੇ ਆ ਜਾਂ ਪੜ੍ਹ ਰਹੇ ਆ ਜੇ ਪਲ ਰਹੇ ਆ ਚਾਹੇ ਪੇਟ ਦੇ ਵਿੱਚ ਕੁਛ ਵੀ ਆ ਪਬਲਿਕ ਉਹਨਾਂ ਨੂੰ ਆਪਣੀ ਜਿਹੜੀ ਬਾਸਕਟਬਾਲ ਚਾਹੇ ਕ੍ਰਿਕਟ ਕੋਈ ਵੀ ਗੇਮ ਹੈ ਇਹ ਨਹੀਂ ਕਹਿੰਦਾ ਸਿਰਫ ਬਾਸਕਟਬਾਲ ਕਿਸੇ ਵੀ ਗੇਮ ਦੇ ਵਿੱਚ ਤੁਸੀਂ ਬੱਚਿਆਂ ਨੂੰ ਪਾਓ ਤੇ ਘੱਟੋ ਘੱਟ ਆਪਣੀ ਲਾਈਫ ਜੀਣ ਘੱਟੋ ਉਹਨਾਂ ਪਤਾ ਲੱਗੇ ਸਾਡੇ ਮਾਂ ਪਿਓ ਨੇ ਕੁਛ ਸਾਨੂੰ ਦਿੱਤਾ ਰਾਈਟ ਐਂਡ ਜਾਂਦੇ ਜਾਂਦੇ ਤੁਹਾਡੀ ਇੰਸਪੀਰੇਸ਼ਨ ਕੀ ਹੈਗੀ? ਇੰਪ੍ਰੈਸ਼ਨ ਬਸ ਇਹ ਬਾਸਕਟਬਾਲ ਦੇ ਜਿਹੜਾ ਹੈਗਾ ਜੀ ਠੀਕ ਮੈਂ ਇੰਡੀਆ ਨੂੰ ਅੱਗੇ ਲੈ ਕੇ ਜਾਵਾਂ ਜੀ ਠੀਕ ਤੇ ਆਪਣੇ ਜਿਹੜਾ ਦੇਸ਼ ਉਹਦਾ ਨਾਮ ਉੱਚਾ ਕਰਾਂ ਬਹੁਤ ਖੂਬ ਤੋਂ ਬਾਅਦ ਕੁਛ ਨਹੀਂ ਤੁਹਾਡਾ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ that you are promoting him and we are sure that the community will come forward and definitely support a genuine person like him. Thank you and best wishes.